छड़ दे निराक कुट लगी सरदार दी गबरू ना चलदा मड़क मुटियार दी हो पिंडो मील ते अठाणा उतो वैली साडा लाणा ओ पिंडो मील ते अठाणा उतो वैली साडा लाणा शामी असले जे चक्के हुंदे आ ओ जदों जट डक्के हुंदे आ फेर बिलो पक्के हुंदे आ ओ जदों जट डक्के हुंदे आ फेर बिलो पक्के हुंदे आ रोमांटिक ता लोग ही पसंद कर रहे ऐसे की लग गया कि तुसी भी असले चक ले मतलब बाकी हम एक संबंध संबंध रहा या साडा भावें वह व्याहां की गल हो भावें मेलिया की गल हो मेलिया भी असी साडे जिहड़े बजुर्ग सी वह भी डांगा सोटी लैके जांदी सी मेलिया दे विच भी है ना सो एक पंजाबी आ पंजाबी होने के नाते सो थोड़ा जिहा तां ब्लड दे विच हुंदा आ है ना I feel good that मैं एक जर्नलिस्ट नू ही इंटरव्यू कर रही हूँ I feel blessed. So if we talk about social media ते ना हर गल अग वांगू वायरल हो जाती है जो मर्जी हो सो अजकल जिमें किसान का मुद्दा चल रहा है थानू पता है वो हौली हौली हर एक आर्टिस्ट जिहड़ा आ अगे आके बोल रहा है सो थोड़ा वो की थॉट बड़ी मैनू हैरानी होंगी है भी कई लोग इदा भी करते पे है कि भी जो ये होया बड़ा चंगा होया बट नो मतलब कि ये बिल्कुल चंगा नहीं होया जो भी ये जेडे बिल पास हो जे ऑडियंस पास हो बहुत कह लो कि डैथ वारंट है बेसिकली किसान दे सो यही मेरी भी थोनू सारण पुरजुर अपील है कि तुसी प्लीज़ किसान का डट के साथ दो भावें तुसी किसान हैगे हो जां तुसी किसान दे पुत हैगे हो जां नहीं हैगे क्योंकि देखो इस चीज़ का हरेक की जिंदगी ते असर होना आ कल महंगाई इस एज नाल बहुत ज़्यादा हो जानी है जमाखोरी नाल बहुत ज़्यादा महंगाई हो जानी है सत श्री अकाल तुसी देख रहे हो डेली पोस्ट पंजाबी ते मैं हाँ थोड़े नाल सोनाली वैल अज मेरे नाल है जो आर्टिस्ट ने शायद जिन्हां नाल इंटरव्यू थोड़ा खास होवेगा क्योंकि जब मैं अपने करियर की शुरुआत की सी तां ही वॉज द वन जिन्हां नाल मैं पहली कन्वर्जेशन पहला इंटरव्यू शुरू किया सी सो इस इंटरव्यू नूं लैके मैं थोड़ी जी नर्वस भी हाँ तो थोड़ी ग्लैड भी हाँ बिकॉज इन्हां नाल ही मैं शुरुआत की सी ते अज फिर इन्हां नाल ही आ जिन्हां दे गाने मैनूं परसनली बहुत ज़्यादा पसंद आ सो वन एंड ओनली जोबन जी सत श्री अकाल जी सत श्री अकाल जी ते डेली पोस्ट वेख रहे जिन्ने भी दर्शक ने सारों प्यार प्रीत सत श्री अकाल जी वेलकम जी थैंक यू सो मच सारे नाल गलबात करन लई सानू टाइम दे लई थैंक यू जी थैंक यू मेहरबानी थोड़ा भी बहुत बहुत धन्यवाद सानू टाइम देने लई जी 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 फर्स्ट ऑफ ऑल कंग्रेचुलेशंस थोड़ी देर पहला ही मैं कहांगी थोड़ा गाना है ते गाने नु बहुत चंगा रिस्पोंस मिल रहा है जी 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 गाना हुणे-हुणे आया हुणे रिलीज होया गाना गल मित्रां दी ते लिरिक्स हैगे ने जी विक्की ढालीवाल साहब दे साडा भरा आया बड़ा घेंट तो गिल साहब बई का म्यूजिक है कैनेडा तो वीडियो भी कैनेडा शूट असी किया प्रीत पंधेर वीर ने किया कुछ पार्ट इंडिया शूट किया अमरिंदर फार्मर ने किया जिक्की मीडिया वालों ये गाना रिलीज़ किया गया जी तो बहुत सोहना रिस्पोंस बहुत वधिया मैसेज आ रहे लोगों के बहुत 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 प्यार मिलता है थैंक यू सो मच तुसीं क्या बाहर गाना शूट होया है सो लॉकडाउन तो पहला या लॉकडाउन दे विच जी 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 नहीं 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 असी लास्ट ईयर शोज़ ते गए सी कैनेडा तो उदों असी अक्तूबर दे विच गाना उत्थे शूट किया सी ते बस तुहानूं पता फिर क्योंकि गाने कुछ पहला प्लैन सन फिर वो एक गाना दसंबर च रिलीज़ किया फिर एक फरवरी च रिलीज़ किया फिर लॉकडाउन आ गया है ना फिर शूट बिल्कुल ही बंद हो गए तो हुण जिवें खुल्लिया थोड़ा जिहा माहौल तो हुण फिर दोबारा जिहड़ा पैच वर्क सी करके तो हुण ये गाना रिलीज़ किया फाइनली गाना रिलीज़ किया सो दैट तुसीं साडे कोल आए सानू मिले सो मैनू थोड़े गाने आई रिमैंबर कि जब पहली इंटरव्यू हुई सी मैं उही मंगणी वाला गाना सुनिया सीगा सो मेरा सवाल यह आ कि आई एम ग्लैड कि तुसीं रोमैंटिक तो हटके भी चीज़ा करदे हो सो ये बहुत देर बाद बहुत डिफरेंट गाना आ बहुत ही मतलब डिफरेंट सो की सीगा दिमाग दे विच पहला तो थोड़ा जहा मैं यही सी थोड़ा जहा जिवें है ना हाँ भी डर थोड़ा जहा हुंदा भी हाँ क्योंकि जिवें साडे गाने पहला जिदा मंगनी हो गया है ना गुजारशां जट महकमा अलकोल चंडीगढ़ का इदा के गाने से तो ये गाने च थोड़ा जहा मैं लगता है कि शायद मेरे जिहड़ा मेरा अपना एक जॉनर हैगा आ उस तो शायद हट के ना हो बट मैं लगता है कि एक्सपीरियंस थोनू लैने चाहिए हरेक चीज़ के है ना तो वह वधिया रहा मतलब कि अच्छा रहा चंगा रहा हालांकि मैं थोड़ा डर सी बट वधिया रहा स्मूथ रहा गाने नूं आए 6-7 घंटे हुए थे मैसेजेस तो पता लग ही रहा होगा बिल्कुल बिल्कुल एक्चुअली टीजर तो ही पता लग गया सी गाने दा ना ते क्योंकि टीजर दे विच सी जिहड़े पहले दो बोल आ ओह रिलीज़ कीते सी ते टीजर तो ही बहुत वधिया रिस्पोंस सी ते बाकी चलो गाना हुण होया ते बाबा मेहर करे बहुत चंगा जा रहा है गाना सो एक काम करदे आ स्टार्टिंग शुड बी म्यूजिकल आपां गाने तो ही शुरू करदे आ हाँ जी बिल्कुल बिल्कुल मैं थोनू दो चार लाइनां गाने दे
ਗਾਣਾ ਐਕਚੁਅਲੀ ਜਦੋਂ ਅਸੀਂ ਇਹ ਬਣਾਇਆ ਸੀ ਨਾ ਅਤੇ ਇਹਦੀ ਕੰਪੋਜ਼ 'ਤੇ ਜਦੋਂ ਅਸੀਂ ਮੈਂ ਪਹਿਲਾਂ ਦੱਸਦਾ ਮਾੜਾ ਜਿਹਾ ਵੀ ਕੰਪੋਜ਼ 'ਤੇ ਜਦੋਂ ਵਰਕ ਕਰਨ ਲੱਗੇ ਇਹਦੀਆਂ 3-4 ਅਸੀਂ ਕੰਪੋਜ਼ਿਸ਼ਨ ਬਣਾਈਆਂ ਸੀ ਬੇਸਿਕਲੀ ਗਾਣੇ ਦੀਆਂ ਨਾ, ਤਾਂ ਫਿਰ ਉਹ ਐਂ ਹੁੰਦਾ ਕਈ ਵਾਰੀ ਮੰਨ ਲਓ ਤੁਹਾਨੂੰ ਚੰਗੀ ਲੱਗਦੀ ਹੈ, ਕਈ ਵਾਰੀ ਮਿਊਜ਼ਿਕ ਡਾਇਰੈਕਟਰ ਨੂੰ ਨਹੀਂ ਚੰਗੀ ਲੱਗਦੀ ਨਾ, ਕਈ ਵਾਰੀ ਉਹਨਾਂ ਨੂੰ ਚੰਗੀ ਲੱਗਦੀ ਹੈ, ਕਈ ਵਾਰੀ ਤੁਹਾਨੂੰ ਜਾਂ ਜਿਹੜਾ ਤੁਹਾਡਾ ਸਰਕਲ ਹੁੰਦਾ ਯਾਰ ਦੋਸਤ ਮਿੱਤਰ ਜਿਹਨਾਂ ਨੂੰ ਆਪਾਂ ਗਾਣੇ ਸੁਣਾਉਂਦੇ ਉਹਨਾਂ ਨੂੰ ਚੰਗੀ ਲੱਗਦੀ ਨਾ, ਅਤੇ 3-4 ਉਦੋਂ ਐਕਚੁਅਲੀ ਗਿੱਲ ਸਾਹਿਬ ਇੰਡੀਆ ਆਇਆ ਹੋਇਆ ਸੀ, ਵੈਸੇ ਉਹ ਬਰੈਂਪਟਨ ਰਹਿੰਦਾ ਆ, ਅਤੇ ਉਦੋਂ ਬਾਈ ਸਾਡਾ ਉਹ ਆਇਆ ਹੋਇਆ ਸੀ ਇੰਡੀਆ, ਅਤੇ ਉਦੋਂ ਅਸੀਂ ਬਹਿ ਕੇ ਰਾਤ ਨੂੰ ਫਿਰ ਸਟੂਡੀਓ ਦੇ ਵਿੱਚ 3-4 ਸੈਟਿੰਗਾਂ ਸਾਡੀਆਂ ਹੋਈਆਂ ਇਸ ਗਾਣੇ ਨੂੰ ਲੈ ਕੇ, ਦੋ ਗਾਣੇ ਕੀਤੇ ਸੀ, ਇੱਕ ਗਾਣਾ ਜੇ ਹੋਰ ਅਸੀਂ ਕੀਤਾ ਹੋਇਆ, ਅਤੇ ਉਹ ਫਿਰ ਫਾਈਨਲੀ ਮਤਲਬ ਕਿ ਜਿਹੜੀ ਹੁਣ ਲਾਸਟ ਜਿਹੜੀ ਹੋਇਆ ਉਹ ਤੁਸੀਂ ਹੁਣ ਮੈਂ ਤੁਹਾਨੂੰ ਸੁਣਾਉਂਦਾ ਉਹ ਗਾਣਾ। ਹਾਂਜੀ ਉਹ ਛੱਡ ਦੇ ਨੀਰਾ ਘੁੱਟ ਲੱਗੀ ਸਰਦਾਰ ਦੀ ਗੱਭਰੂ ਨਾ ਚੱਲਦਾ ਮੜਕ ਮੁਟਿਆਰ ਦੀ, ਉਹ ਪਿੰਡੋਂ ਮੀਲ ਤੇ ਅਠਾਣਾ ਉੱਤੋਂ ਵੈਲੀ ਸਾਡਾ ਲਾਣਾ, ਉਹ ਪਿੰਡੋਂ ਮੀਲ ਤੇ ਅਠਾਣਾ ਉੱਤੋਂ ਵੈਲੀ ਸਾਡਾ ਲਾਣਾ, ਸ਼ਾਮੀ ਅਸਲੇ ਜੇ ਚੱਕੇ ਹੁੰਦੇ ਆ, ਉਹ ਜਦੋਂ ਜੱਟ ਡੱਕੇ ਹੁੰਦੇ ਆ ਫੈਰ ਬਿੱਲੋ ਪੱਕੇ ਹੁੰਦੇ ਆ, ਉਹ ਜਦੋਂ ਜੱਟ ਡੱਕੇ ਹੁੰਦੇ ਆ ਫੈਰ ਬਿੱਲੋ ਪੱਕੇ ਹੁੰਦੇ ਆ। ਬਹੁਤ ਸੋਹਣਾ ਹੈ ਅਤੇ ਰੋਮਾਂਟਿਕ ਤਾਂ ਲੋਕ ਪਸੰਦ ਕਰ ਰਹੇ, ਇਸ ਕੀ ਲੱਗਿਆ ਕਿ ਤੁਸੀਂ ਵੀ ਅਸਲੇ ਚੱਕ ਲਏ ਮਤਲਬ ਬਾਕੀਆਂ ਵਾਂਗ? ਨਹੀਂ ਅਸਲੇ ਅਸੀਂ ਉਵੇਂ ਨਹੀਂ ਚੱਕੇ ਹੈਗੇ, ਮਤਲਬ ਕਿ ਕਹਿਣ ਦਾ ਇਹ ਹੈ ਕਿ ਮੈਂ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਮੈਨੂੰ ਲੱਗਿਆ ਸੀ ਕਿ ਸ਼ਾਇਦ ਵੀ ਥੋੜ੍ਹਾ ਜਿਹਾ ਕਿਤੇ ਉੱਦਾਂ ਦਾ ਗਾਣਾ ਨਾ ਬਣ ਜਾਵੇ, ਬਟ ਇਹ ਇੱਕ ਕਹਿ ਲਓ ਕਿ ਦੇਖੋ ਸ਼ੁਰੂ ਤੋਂ ਹੀ ਸਾਡੇ ਪੰਜਾਬੀਆਂ ਦੇ ਸੁਭਾਅ 'ਚ ਰਿਹਾ ਆ, ਅਤੇ ਇੱਕ ਕਹਿ ਲਓ ਕਿ ਇੱਕ ਸੰਬੰਧ ਰਿਹਾ ਆ ਸਾਡਾ, ਭਾਵੇਂ ਉਹ ਵਿਆਹਾਂ ਦੀ ਗੱਲ ਹੋਵੇ ਭਾਵੇਂ ਉਹ ਮੇਲਿਆਂ ਦੀ ਗੱਲ ਹੋਵੇ, ਮੇਲਿਆਂ 'ਚ ਵੀ ਅਸੀਂ ਸਾਡੇ ਜਿਹੜੇ ਬਜ਼ੁਰਗ ਸੀ ਉਹ ਵੀ ਡਾਂਗਾ ਸੋਟੇ ਲੈ ਕੇ ਜਾਂਦੀ ਸੀ ਮੇਲਿਆਂ ਦੇ ਵਿੱਚ ਵੀ, ਹੈ ਨਾ, ਸੋ ਇੱਕ ਪੰਜਾਬੀ ਆ, ਪੰਜਾਬੀ ਹੋਣ ਦੇ ਨਾਤੇ ਸੋ ਥੋੜ੍ਹਾ ਜਿਹਾ ਤਾਂ ਬਲੱਡ ਦੇ ਵਿੱਚ ਉਹ ਹੁੰਦਾ ਆ, ਹੈ ਨਾ, ਅਤੇ ਇਸ ਕਰਕੇ ਅਤੇ ਗਾਣੇ ਦੇ ਵਿੱਚ ਬਟ ਮੈਨੂੰ ਲੱਗਦਾ ਨਹੀਂ ਗਾਣੇ ਦੇ ਵਿੱਚ ਕੋਈ ਐਡੀਆਂ ਉਹ ਵਾਲੀਆਂ ਗੱਲਾਂ ਨੇ ਕਿ ਅਸੀਂ ਮਾਰਤੇ ਬੰਦੇ, ਇਹ ਕਰਤਾ ਵੋ ਕਰਤਾ, ਠੀਕ ਹੈ ਇੱਕ ਉਹ ਸਰਦਾਰੀ ਜਿਹੜੀ ਗੱਲ ਆ ਬਸ, ਦੈਟਸ ਇਟ। ਗੁਰੇਜ ਅਖਤਰ ਨਾਲ ਕੀਤਾ ਸੀ ਗਾਣਾ, ਲਾਡੀ ਗਿੱਲ ਦਾ ਮਿਊਜ਼ਿਕ ਵੀਰੇ ਦਾ, ਅਤੇ ਉਹ ਵੀ ਵਿੱਕੀ ਧਾਲੀਵਾਲ ਸਾਹਿਬ ਦਾ ਲਿਖਿਆ ਹੋਇਆ ਗਾਣਾ, ਬਹੁਤ ਸੋਹਣਾ ਗਾਣਾ ਆ, ਅਤੇ ਉਹ ਗਾਣਾ ਮਤਲਬ ਕਿ ਜਿਵੇਂ ਮੇਰਾ ਜੱਟ ਮਹਿਕਮਾ ਗਾਣਾ ਸੀ ਲਾਈਕ ਦੈਟ, ਅਸੀਂ ਉਹ ਗਾਣਾ ਉੱਦਾਂ ਦਾ ਬਣਾਇਆ ਹੋਇਆ, ਠੀਕ ਹੈ ਜੀ, ਉਹ ਉੱਦਾਂ ਦਾ ਗਾਣਾ ਹੋਊਗਾ। ਇਸ ਤੋਂ ਬਾਅਦ ਇੱਕ ਗਾਣਾ ਅਸੀਂ ਹੋਰ ਬਣਾਇਆ ਹੋਇਆ, ਉਹ ਗਾਣਾ ਹੈਗਾ ਜਿਵੇਂ ਮੇਰਾ ਮੰਗਣੀ ਵਾਲਾ ਗਾਣਾ ਸੀ, ਉਹ ਸੇਮ ਉੱਦਾਂ ਦਾ ਗਾਣਾ ਹੈ ਵੀ ਕੁੜੀ ਵੱਲੋਂ ਗਾਣਾ ਆ, ਵੀ ਮੰਨ ਲਓ ਹੁਣ ਮੰਗਣੀ ਹੋ ਗਈ, ਮੰਗਣੀ ਤੋਂ ਬਾਅਦ ਵਿਆਹ ਹੋਣਾ ਆ, ਅਤੇ ਉਹਦੇ ਵਿਚਕਾਰਲਾ ਜਿਹੜਾ ਉਹ ਜਿਹੜਾ 5-4 ਮਹੀਨੇ ਦਾ ਸਮਾਂ ਹੈ ਜਿਹੜਾ, ਠੀਕ ਹੈ, ਉਹ ਫਿਰ ਮਤਲਬ ਕਿ ਕਹਿ ਲਓ ਕਿ ਕਿਵੇਂ ਉਹਦੀ ਜਿਹੜੀ ਸਟੋਰੀ ਆ ਸਾਰੀ, ਹੈ ਨਾ, ਇੱਕ ਕਪਲ ਦੀ ਜਿਹੜੀ ਸਟੋਰੀ ਆ ਉਹ ਉੱਦਾਂ ਦਾ ਗਾਣਾ ਹੈ, ਇੰਗੇਜਮੈਂਟ ਨਾਂ ਆ ਉਹ ਗਾਣੇ ਦਾ, ਉਹ ਅਸੀਂ 1 ਅਕਤੂਬਰ ਐਂਡ ਛੱਡਣਾ ਆ, ਅਤੇ 1 ਅਕਤੂਬਰ ਦੇ ਫਸਟ ਵੀਕ 2 ਅਕਤੂਬਰ ਨੂੰ ਸਾਡਾ ਡੁਇਟ ਗਾਣਾ ਆ ਰਿਹਾ ਜੀ, ਧਾਕੜ ਬੰਦੇ, ਐਕਸਕਲੂਸਿਵਲੀ ਔਨ ਡੇਲੀ ਪੋਸਟ ਪੰਜਾਬੀ। ਬਿਲਕੁਲ ਬਿਲਕੁਲ ਬਿਲਕੁਲ, ਨਹੀਂ ਅਸੀਂ ਇਹਦੀ ਫਸਟ ਲੁੱਕ ਤਾਂ ਪਾਤੀ ਸੀ ਵੈਸੇ, ਇਹਦੀ ਉਹਦਾ ਪੋਸਟਰ ਪਾਤਾ ਸੀ, ਬਟ ਹਜੇ ਜਿਹੜੇ ਅਫੀਸ਼ੀਅਲ ਪੋਸਟਰ ਤਾਂ ਨਹੀਂ ਪਾਏ ਕਿਉਂਕਿ ਇਹ ਗਾਣਾ ਆਉਣਾ ਸੀ ਗੱਲ ਮਿੱਤਰਾਂ ਦੀ, ਹੈ ਨਾ, ਇਹ ਗਾਣਾ ਆਉਣਾ ਸੀ, ਸੋ ਉਹਦਾ 25 ਅਕਤੂਬਰ ਨੂੰ ਅਸੀਂ ਪੋਸਟਰ ਪਾ ਦੇਣਾ ਆ, ਅਤੇ ਇਹ ਗਾਣਾ ਫਿਲਹਾਲ ਸਾਡੀ ਜਿਹੜੀ ਪ੍ਰਮੋਸ਼ਨ ਹੈ ਇਸ ਗਾਣੇ ਦੀ ਚੱਲਦੀ ਪਈ ਹੈ। ਗੱਲ ਮਿੱਤਰ, ਬਹੁਤ ਟਾਈਮ ਤੋਂ ਤੁਹਾਡੇ ਗਾਣੇ ਆ ਰਹੇ ਹੈ ਨਾ, ਸੋ ਇਟਸ ਮਾਈ ਪਰਸਨਲ ਕੁਐਸਚਨ ਕਿ ਡੂ ਯੂ ਥਿੰਕ ਤੁਹਾਨੂੰ ਜਿਹੜੀ ਪੋਪੂਲੈਰਿਟੀ ਫੇਮ ਆ ਉਹ ਬਹੁਤ ਸਲੋ ਮਿਲੀ ਆ? ਮਿਲੀ ਆ ਬਟ ਸਲੋ ਮਿਲੀ। ਬਿਲਕੁਲ ਐਗਜੈਕਟਲੀ, ਆਈ ਐਗਰੀ, ਮੈਂ ਇਸ ਚੀਜ਼ ਨੂੰ ਮੰਨਦਾ ਹਾਂ ਵੀ ਮਤਲਬ ਕਿ ਜੱਟ ਮਹਿਕਮਾ ਵਧੀਆ ਪਸੰਦ ਕੀਤਾ, ਮੰਗਣੀ ਬਹੁਤ ਪਸੰਦ ਕੀਤਾ, ਗੁਜਾਰਸ਼ਾਂ ਅਲਕੋਹਲ ਚੰਡੀਗੜ੍ਹ ਦਾ, ਹੈ ਨਾ, ਅਤੇ ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਕਹਿੰਦਾ ਕਿ ਬੰਦਾ ਹੌਲੀ ਹੌਲੀ ਜਿਵੇਂ ਐਂ, ਹੈ ਨਾ, ਸਟੈਪ ਬਾਏ ਸਟੈਪ ਵੀ ਵਾਹਿਗੁਰੂ ਦੀ ਮਿਹਰ ਆ ਕੇ ਮਤਲਬ ਕਿ ਵੀ ਐਂ ਨਹੀਂ ਹੋਇਆ ਕਿ ਜਿਵੇਂ ਕਹਿ ਲਓ ਕਿ ਪਿੱਛੇ ਆ ਗਏ ਜਾਂ ਡਾਊਨ ਹੋ ਗਏ, ਹੈ ਨਾ, ਮਤਲਬ ਕਿ ਇੱਦਾਂ ਮੈਂ ਵੀ ਕਹਿੰਦਾ ਕਿ ਇੱਦਾਂ ਵੀ ਨਹੀਂ ਹੋਇਆ ਕਿ ਬਿਲਕੁਲ ਹੀ ਆਪਾਂ ਟੌਪ 'ਤੇ ਹੋ ਗਏ, ਹੈ ਨਾ, ਬਟ ਇਹ ਹੈ ਕਿ ਸਟੈਪ ਬਾਏ ਸਟੈਪ ਇੱਕ ਇੱਕ ਸਟੈਪ ਤਾਂ ਹੋ ਰਿਹਾ, ਡੇਢ ਸਟੈਪ ਦੋ ਸਟੈਪ ਤਾਂ ਹੋ ਰਿਹਾ, ਹੈ ਨਾ, ਅਤੇ ਮੈਨੂੰ ਇਹ ਵਧੀਆ ਲੱਗ ਰਿਹਾ ਵੈਸੇ, ਸੱਚੀ ਗੱਲ ਇਹ ਹੈ ਨਾ, ਹੌਲੀ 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 ਮੈਨੂੰ ਇਹ ਵਧੀਆ ਲੱਗ ਰਿਹਾ ਕਿ ਹੌਲੀ ਹੌਲੀ ਬੰਦੇ ਨੂੰ ਉੱਪਰ ਜਾਣਾ ਚਾਹੀਦਾ, ਕਿਉਂਕਿ ਜੇ ਮੰਨ ਲਓ ਬੰਦਾ ਥੱਲੇ ਡਿੱਗੇ ਵੀ ਤਾਂ 1-2 ਸਟੈਪ ਹੀ ਆਊਗਾ, ਜੇ ਹੁਣ ਤੁਸੀਂ ਪਹਿਲੇ ਤਾਂ ਓਕੇ ਤਾਂ ਫਿਰ ਇੱਕਦਮ ਬੰਦਾ ਫਿਰ ਬਿਲਕੁਲ ਥੱਲੇ ਡਿੱਗ ਪੈਂਦਾ, ਹੈ ਨਾ। ਸੋ ਉਹ ਤੁਸੀਂ ਸੋਚਿਆ ਹੋਇਆ ਸੀ ਕਿ ਗੈਪ ਗੈਪ ਨਾਲ ਗਾਣੇ ਕਰਨੇ ਆ ਜਾਂ ਫਿਰ ਉਹ ਚੱਲਦਾ ਗਿਆ ਫਲੋ ਦੇ ਨਾਲ? ਨਹੀਂ ਉਹ ਪਹਿਲਾਂ ਨਾ ਐਕਚੁਅਲੀ ਕੀ ਸੀ ਕਿ ਕਹਿ ਲਓ ਕਿ ਪਹਿਲਾਂ ਟ੍ਰੈਂਡ ਥੋੜ੍ਹਾ ਇੱਦਾਂ ਦਾ ਹੁੰਦਾ ਸੀ ਕਿ 3 ਮਹੀਨਿਆਂ 'ਚ ਹਰੇਕ ਆਰਟਿਸਟ ਆਪਣਾ ਗਾਣਾ ਕਰਦਾ ਹੁੰਦਾ ਸੀ ਨਾ, ਵੀ ਸਾਲ 'ਚ ਤੁਸੀਂ 4 ਜਾਂ 5 ਗਾਣੇ ਕਰਨੇ, ਹੈ ਨਾ, ਪਰ ਹੁਣ ਥੋੜ੍ਹਾ ਜਿਹਾ ਜਿਵੇਂ ਆਪਾਂ ਦੇਖਦੇ ਹਾਂ ਕਿ ਥੋੜ੍ਹਾ ਜਿਹਾ ਟ੍ਰੈਂਡ ਜਿਵੇਂ ਹੁਣ ਚੇਂਜ ਹੋਇਆ ਹੋਇਆ ਵੀ ਜਿਵੇਂ ਹੁਣ ਥੋੜ੍ਹਾ ਜਿਹਾ ਹੁੰਦਾ ਕਿ ਗਾਣਾ ਜਿੰਨੀ ਜਲਦੀ ਗਾਣਾ ਤੁਸੀਂ ਦਿਓਗੇ ਉਨੀ ਜਲਦੀ ਹੀ ਕਹਿ ਲਓ ਕਿ ਤੁਸੀਂ ਹੋਰ ਥੋੜ੍ਹਾ ਜਿਹਾ ਬੰਦਾ ਨਜ਼ਰਾਂ 'ਚ ਰਹਿੰਦਾ, ਲਾਈਮਲਾਈਟ 'ਚ ਰਹਿੰਦਾ, ਹੈ ਨਾ, ਅਤੇ ਇਸ ਕਰਕੇ ਹੁਣ ਥੋੜ੍ਹਾ ਜਿਹਾ ਅਸੀਂ ਵੀ ਚੇਂਜ ਕੀਤਾ, ਜਿਵੇਂ ਦੇਖੋ ਹੁਣ 21 ਤਰੀਕ ਨੂੰ ਗਾਣਾ ਰਿਲੀਜ਼ ਹੋਇਆ ਗੱਲ ਮਿੱਤਰਾਂ ਦੀ, ਅਤੇ 2 ਅਕਤੂਬਰ ਨੂੰ ਗਾਣਾ
ਧਾਕੜ ਬੰਦ ਰਿਲੀਜ਼ ਹੋ ਰਿਹਾ ਤੇ ਵਿਦ ਇਨ ਅਕਤੂਬਰ ਹੀ ਇੱਕ ਗਾਣਾ ਹੋਰ ਅੰਗੇਜਮੈਂਟ ਉਹ ਵੀ ਰਿਲੀਜ਼ ਹੋ ਰਿਹਾ ਸੋ ਦੇਖ ਲਓ ਕਿ ਮਹੀਨੇ ਦੇ ਵਿੱਚ ਤਿੰਨ ਗਾਣੇ ਰਿਲੀਜ਼ ਹੋ ਗਏ ਮਤਲਬ ਕਿ ਡੇਢ ਕੁ ਮਹੀਨੇ ਦੇ ਸੋ ਵੀ ਕੈਨ ਸੇ ਤੁਸੀਂ ਟ੍ਰੈਂਡ ਨਾਲ ਚੱਲ ਰਹੇ ਹੋ ਜੋ ਵੀ ਚੱਲ ਬਿਲਕੁਲ ਹਾਂ ਹੁਣ ਸਾਨੂੰ ਲੱਗਿਆ ਕਿ ਥੋੜਾ ਜਿਹਾ ਮਤਲਬ ਕਿ ਥੋੜਾ ਜਿਹਾ ਆਪਾਂ ਸਪੀਡ ਅਪ ਕਰ ਲਈਏ ਆਪਣੇ ਆਪ ਨੂੰ ਹਨਾ ਵੀ ਥੋੜਾ ਜਿਹਾ ਹੁਣ ਉਦਾਂ ਦਾ ਕਰ ਲਈ ਕੰਮ ਸੋਸ਼ਲ ਮੀਡੀਆ ਤੇ ਕਿੰਨਾ ਕਿ ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਹੋ ਕਿੰਨੇ ਕਿ ਐਕਟਿਵ ਹੋ ਨਹੀਂ ਮੈਂ ਕਾਫੀ ਕਾਫੀ ਐਕਟਿਵ ਹੈਗਾ ਸੋਸ਼ਲ ਮੀਡੀਆ ਤੇ ਹਾਂ ਜੀ ਹਾਂ ਜਿਨ ਖਾਸ ਕਰਕੇ ਜਦੋਂ ਗਾਣਾ ਆਉਣਾ ਹੁੰਦਾ ਆ ਪੰਜ ਚਾਰ ਦਿਨ ਪਹਿਲਾਂ ਬਾਅਦ ਦੇ ਵਿੱਚ ਜਾਂ ਉਦਾਂ ਵੀ ਰੈਂਡਮਲੀ ਜਿੱਦਾਂ ਮੰਨ ਲਓ ਫੇਸਬੁੱਕ ਹੋ ਗਈ ਇੰਸਟਾਗ੍ਰਾਮ ਸਨੈਪਚੈਟ ਤੇ ਡੇਲੀ ਕੁਛ ਨਾ ਕੁਛ ਚਲੋ ਪਾਈਦਾ ਹੀ ਹੈ ਹਨਾ ਤੇ ਕਾਫੀ ਐਕਟਿਵ ਤਾਂ ਕਾਫੀ ਹੈਗੇ ਆ ਉਸ ਤੇ ਵੀ ਹਾਂਜੀ ਆਰਟਿਸਟ ਕਹਿ ਲਓ ਪਬਲਿਕ ਫਿਗਰ ਕੋਈ ਵੀ ਕਹਿ ਲਓ ਅਕੋਰਡਿੰਗ ਟੂ ਯੂ ਬਿਕੋਜ਼ ਬਹੁਤ ਸਾਰੇ ਆਰਟਿਸਟ ਦਾ ਇਹ ਐਟੀਟਿਊਡ ਹੁੰਦਾ ਹੈ ਕਿ ਦੇ ਡੋਂਟ ਨੀਡ ਪ੍ਰੈਸ ਨਹੀਂ ਚਾਹੀਦੀ ਉਹਨਾਂ ਨੂੰ ਮੀਡੀਆ ਨਹੀਂ ਚਾਹੀਦੀ ਕਿਉਂਕਿ ਖੁਦ ਦਾ ਸੋਸ਼ਲ ਮੀਡੀਆ ਅਕਾਊਂਟ ਉਹਨਾਂ ਦਾ ਇੰਨਾ ਸਟਰੋਂਗ ਹੋ ਜਾਂਦਾ ਹੈ ਕਿ ਉਹ ਇੱਥੇ ਉਹਨਾਂ ਦਾ ਜਿਹੜਾ ਈਗੋ ਪਹੁੰਚ ਜਾਂਦਾ ਹੈ ਸੋ ਵਟ ਇਜ਼ ਯੋਰ ਥੋਟ ਔਨ ਦੈਟ ਨਹੀਂ ਐਕਚੁਲੀ ਮੈਨੂੰ ਲੱਗਦਾ ਕਿ ਹਰੇਕ ਪਹਿਲੂ 'ਤੇ ਤੁਹਾਨੂੰ ਕੰਮ ਕਰਨਾ ਚਾਹੀਦਾ ਆ ਠੀਕ ਹੈ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਆ ਚਲੋ ਉੱਤੇ ਤੁਹਾਨੂੰ ਜਿਹੜੇ ਪਸੰਦ ਕਰਦੇ ਆ ਤੁਹਾਡੇ ਗਾਣਿਆਂ ਨੂੰ ਪਿਆਰ ਕਰਦੇ ਆ ਉਹ ਤੁਹਾਡੇ ਨਾਲ ਜੁੜੇ ਹੁੰਦੇ ਆ ਨਾ ਅਤੇ ਬਾਕੀ ਜਿੱਦਾਂ ਹੁਣ ਮੰਨ ਲਓ ਤੁਹਾਡਾ ਇੱਕ ਉਹ ਹੈਗਾ ਆ ਨਾ ਤੁਹਾਡਾ ਆਪਣਾ ਆਧਾਰ ਹੈਗਾ ਆ ਨਾ ਵੀ ਮਤਲਬ ਕਿ ਤੁਹਾਡੇ ਨਾਲ ਬਜ਼ੁਰਗ ਵੀ ਜੁੜੇ ਹੋਏ ਆ ਸੋਰੀ ਟੂ ਇੰਟਰਪਟ ਯੂ ਇੱਥੇ ਬਟ ਇਹ ਵੀ ਜ਼ਰੂਰ ਦੱਸਣਾ ਚਾਹਾਂਗੀ ਕਿ ਆ ਤੁਹਾਡੀ ਵੀ ਹਿਸਟਰੀ ਆ ਦੱਸਣਾ ਚਾਹਾਂਗੀ ਕਿ ਇਹ ਵੀ ਆਲਰੇਡੀ ਜਰਨਲਿਸਟ ਰਹਿ ਚੁੱਕੇ ਨੇ ਸੋ ਬਿਲਕੁਲ ਮੈਂ ਐਜ਼ ਐਨ ਐਂਕਰ 2.5-3 ਸਾਲ ਕੰਮ ਕੀਤਾ ਨਾ ਸੋ ਵੀ ਪਤਾ ਹੁੰਦਾ ਹਰੇਕ ਚੀਜ਼ ਦਾ ਵੀ ਹੈ ਨਾ ਵੀ ਕਿਹੜੀ ਚੀਜ਼ ਦੀ ਕਿੰਨੀ ਪਹੁੰਚ ਹੈਗੀ ਹੈ ਕਿਹਦੀ ਕਿੰਨੀ ਰੀਚ ਹੈਗੀ ਕਿੱਥੇ ਕਿਹੜੀ ਚੀਜ਼ ਜ਼ਿਆਦਾ ਦੇਖੀ ਜਾਂਦੀ ਹੈ ਨਾ ਸੋ ਇਸ ਕਰਕੇ ਆਪਣਾ ਸੋਸ਼ਲ ਮੀਡੀਆ ਵੀ ਤੁਹਾਨੂੰ ਮਤਲਬ ਕਿ ਚਾਹੀਦਾ ਹੈ ਕਿ ਤੁਸੀਂ ਉੱਥੇ ਵੀ ਆਪਣੇ ਆਪ ਨੂੰ ਪ੍ਰਮੋਟ ਕਰੋ ਬਾਕੀ ਜੇ ਹੋਰ ਵੀ ਤੁਸੀਂ ਕਿਤੇ ਜਾ ਸਕਦੇ ਹੋ ਆਪਣੇ ਆਪਣਾ ਕੰਟੈਂਟ ਹੈ ਬੇਸਿਕਲੀ ਤਾਂ ਗੱਲ ਇਹ ਹੈ ਕਿ ਤੁਸੀਂ ਆਪਣਾ ਗਾਣਾ ਵੀ ਪਹੁੰਚਾਉਣਾ ਆ ਨਾ ਹਰੇਕ ਤੁਹਾਡਾ ਉਸ 'ਚ ਗਾਣਾ ਹੋਣਾ ਚਾਹੀਦਾ ਆ ਅਤੇ ਇਸ ਕਰਕੇ ਇਹ ਵੀ ਬਹੁਤ ਜ਼ਰੂਰੀ ਹੈ ਇਲੈਕਟ੍ਰੋਨਿਕ ਮੀਡੀਆ ਵੀ ਜ਼ਰੂਰੀ ਹੈ ਜੀ ਅਤੇ ਪ੍ਰਿੰਟ ਮੀਡੀਆ ਵੀ ਬਹੁਤ ਜ਼ਰੂਰੀ ਹੈ ਅਤੇ ਚਲੋ ਸੋਸ਼ਲ ਮੀਡੀਆ ਤਾਂ ਹੈਗਾ ਹੀ ਹੈਗਾ ਆ So I feel good that main ek journalist nu hi interview kar rahi hai I feel blessed so if we talk about social media te na har gal ag wangu viral ho jandi hai jo marzi hove so ajkal jive kisana da mudda chal raha hai tuhanu pata hai ode te holi holi har ek artist jehda hai agge aake bol reha hai so thoda ode te ki thought mera thought ji ਕਿਸਾਨ ਦਾ ਪੁੱਤ ਹਾਂ ਜੀ ਅਤੇ ਬਿਲਕੁਲ ਕਲੀਅਰ ਥਾਟ ਹੈ ਕਿ ਜੋ ਇਹ ਹੋ ਰਿਹਾ ਬਹੁਤ ਧੱਕਾ ਹੋ ਰਿਹਾ ਕਿਸਾਨਾਂ ਨਾਲ ਧੱਕਾ ਹੋ ਰਿਹਾ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ ਕਿਉਂਕਿ ਦੇਖੋ ਮਤਲਬ ਕਿ ਜਿਹੜੀ ਧਰਤੀ 'ਤੇ ਅਸੀਂ ਬੈਠੇ ਹਾਂ ਇਸ ਧਰਤੀ 'ਤੇ ਜੋ ਅੰਨ ਉਗਾਉਂਦਾ ਆ ਉਹਨੂੰ ਅਸੀਂ ਅੰਨਦਾਤਾ ਕਹਿੰਦੇ ਹਾਂ ਹੈ ਨਾ ਅਤੇ ਜਦੋਂ ਅੰਨਦਾਤਾ ਨਾਲ ਧੱਕਾ ਹੋ ਰਿਹਾ ਹੈ ਤਾਂ ਫਿਰ ਤੁਸੀਂ ਦੇਖ ਲਿਓ ਕਿ ਵੀ ਕੀ ਹੋ ਸਕਦਾ ਹੈ ਨਾ ਅਤੇ ਬੜੀ ਮੈਨੂੰ ਹੈਰਾਨੀ ਹੁੰਦੀ ਹੈ ਵੀ ਕਈ ਲੋਕ ਇੱਦਾਂ ਵੀ ਕਰਦੇ ਪਏ ਆ ਕਿ ਵੀ ਜੋ ਇਹ ਹੋਇਆ ਬੜਾ ਚੰਗਾ ਹੋਇਆ ਬਟ ਨੋ ਮਤਲਬ ਕਿ ਇਹ ਬਿਲਕੁਲ ਚੰਗਾ ਨਹੀਂ ਹੋਇਆ ਜੋ ਵੀ ਇਹ ਜਿਹੜੇ ਬਿੱਲ ਪਾਸ ਹੋਏ ਆਰਡਰ ਜਿਹੜੇ ਆਡੀਅੰਸ ਪਾਸ ਹੋਏ ਆ ਇਹ ਬਹੁਤ ਕਹਿ ਲਓ ਕਿ ਡੈਥ ਵਾਰੰਟ ਹੈਗੇ ਆ ਬੇਸਿਕਲੀ ਕਿਸਾਨਾਂ ਦੇ ਅਤੇ ਹਰੇਕ ਆਰਟਿਸਟ ਵੀ ਇਹਦੀ ਪੁਰਜ਼ੋਰ ਨਿੰਦਿਆ ਕਰਦਾ ਪਿਆ ਮੈਦਾਨ 'ਤੇ ਵੀ ਉਤਰੇ ਹੋਏ ਆ ਅਸੀਂ ਵੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਇਸ ਦੀ ਨਿੰਦਿਆ ਕਰਦੇ ਹਾਂ ਕਿ ਇਹ ਜਿਹੜੇ ਬਿੱਲ ਪਾਸ ਹੋਏ ਨੇ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ ਅਸੀਂ ਬਿਲਕੁਲ ਬਾਈਕਾਟ ਕਰਦੇ ਹਾਂ ਬਿੱਲਾਂ ਦਾ ਅਤੇ ਮੇ ਬੀ ਸ਼ਾਇਦ ਤੁਹਾਨੂੰ 2-3 ਦਿਨ 'ਚ ਪਤਾ ਲੱਗ ਹੀ ਜਾਊਗਾ ਅਸੀਂ ਵੀ ਇੱਕ ਆਪਣੇ ਵੱਲੋਂ ਕੁਛ ਕਰਨ ਜਾ ਰਹੇ ਮੈਂ ਹਜੇ ਦੱਸ ਨਹੀਂ ਸਕਦਾ ਵੀ ਅਸੀਂ ਉਹ ਕੀ ਕਰਨ ਜਾ ਰਹੇ ਹਾਂ ਅਤੇ ਸਾਡੀ ਕੱਲ੍ਹ ਸ਼ਾਮੀ ਗੱਲ ਹੋਈ ਸੀ ਸਾਰੇ ਆਰਟਿਸਟਾਂ ਨਾਲ ਜਿਹੜੇ ਹੋਰ ਵੀ ਨਾਲ ਹੈਗੇ ਆ ਸੋ ਬਿਲਕੁਲ ਸਾਨੂੰ ਇਸ ਮੁੱਦੇ 'ਤੇ ਸਾਨੂੰ ਖੜ੍ਹੇ ਹੋਣਾ ਪਊਗਾ ਸਾਨੂੰ ਖੜ੍ਹੇ ਕਿਉਂਕਿ ਦੇਖੋ ਨੌਜਵਾਨ ਜਿਹੜਾ ਆ ਉਹ ਹੁਣ ਜਾਗ ਚੁੱਕਿਆ ਬੇਸਿਕਲੀ ਗੱਲ ਇਹ ਹੈ ਕਿਉਂਕਿ ਅਸੀਂ ਹੁਣ ਪੜ੍ਹੇ ਲਿਖੇ ਨੌਜਵਾਨ ਆ ਸਾਰੇ ਹੋਰ ਵੀ ਜਿੰਨੇ ਵੀ ਹੈਗੇ ਸਾਰੇ ਹੈ ਨਾ ਅਤੇ ਸਾਰਿਆਂ ਨੂੰ ਆਪਣੇ ਹੱਕਾਂ ਬਾਰੇ ਪਤਾ ਹੈ ਕਿ ਵੀ ਕੀ ਸਾਨੂੰ ਚਾਹੀਦਾ ਹੈਗਾ ਆ ਸੋ ਇਹੀ ਮੇਰੀ ਵੀ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਤੁਸੀਂ ਪਲੀਜ਼ ਕਿਸਾਨਾਂ ਦਾ ਡੱਟ ਕੇ ਸਾਥ ਦਿਓ ਭਾਵੇਂ ਤੁਸੀਂ ਕਿਸਾਨ ਹੈਗੇ ਹੋ ਜਾਂ ਤੁਸੀਂ ਕਿਸਾਨ ਦੇ ਪੁੱਤ ਹੈਗੇ ਹੋ ਜਾਂ ਨਹੀਂ ਹੈਗੇ ਕਿਉਂਕਿ ਦੇਖੋ ਇਸ ਚੀਜ਼ ਦਾ ਹਰੇਕ ਦੀ ਜ਼ਿੰਦਗੀ 'ਤੇ ਅਸਰ ਹੋਣਾ ਆ ਕੱਲ੍ਹ ਨੂੰ ਮਹਿੰਗਾਈ ਇਹਦੇ ਨਾਲ ਬਹੁਤ ਜ਼ਿਆਦਾ ਹੋ ਜਾਣੀ ਹੈ ਜਮ੍ਹਾਂਖੋਰੀ ਨਾਲ ਬਹੁਤ ਜ਼ਿਆਦਾ ਮਹਿੰਗਾਈ ਹੋ ਜਾਣੀ ਹੈ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਕਿਸਾਨਾਂ ਦਾ ਸਾਥ ਦਿਓ ਜਿੰਨਾ ਵੀ ਦੇ ਸਕਦੇ ਹੋ ਕਿਸੇ ਵੀ ਤਰੀਕੇ ਨਾਲ ਦੇ ਸਕਦੇ ਹੋ ਕੁਛ ਲਿਖ ਕੇ ਦੇ ਸਕਦੇ ਹੋ ਕੁਝ ਬੋਲ ਕੇ ਸੋਸ਼ਲ ਮੀਡੀਆ 'ਤੇ ਜਾਂ ਧਰਨੇ ਦੇ ਵਿੱਚ ਸ਼ਾਮਿਲ ਹੋ ਕੇ ਕਿਤੇ ਵੀ ਤੁਸੀਂ ਜਾ ਕੇ ਕੁਛ ਵੀ ਕਰ ਸਕਦੇ ਹੋ ਪਲੀਜ਼ ਤੁਸੀਂ ਇਸ ਚੀਜ਼ ਦਾ ਪੁਰਜ਼ੋਰ ਸ਼ਬਦਾਂ ਦੇ ਵਿੱਚ ਖੰਡਨ ਕਰੋ ਅਤੇ ਕਿਸਾਨਾਂ ਦਾ ਸਾਥ ਦਿਓ ਬਹੁਤ ਸਾਰੇ ਆਰਟਿਸਟ ਇਹੋ ਜਿਹੇ ਨੇ ਪੰਜਾਬ ਇੰਡਸਟਰੀ ਦੇ ਜਿਹੜੇ ਪੋਲੀਟਿਕਸ ਵੱਲ ਜਾ ਰਹੇ ਨੇ ਅਤੇ ਕੁਛ ਆਰਟਿਸਟ ਇਹੋ ਜਿਹੇ ਨੇ ਜਿਹੜੇ ਉਹਨਾਂ ਨੂੰ ਦੇਖ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ ਬਸ ਦੇ ਜਸਟ ਵਾਂਟ ਟੂ ਯੂਜ਼ ਦੇਅਰ ਸੋਸ਼ਲ ਮੀਡੀਆ ਅਕਾਊਂਟਸ ਜਾਂ ਪਬਲਿਕ ਪਲੈਟਫਾਰਮਸ ਦੈਟਸ ਇਟ ਉਸ ਤੋਂ ਉੱਤੇ ਨਹੀਂ ਉੱਠ ਪਾ ਰਹੇ ਹੋ ਨਹੀਂ ਬਿਲਕੁਲ ਦੇਖੋ ਇਹ ਤਾਂ ਬਹੁਤ ਮਾੜੀ ਗੱਲ ਆ ਬੇਸਿਕਲੀ ਵੀ ਜਿਹੜਾ ਵੀ ਜਿਹੜੀ ਜਿਹੜੇ ਆਰਟਿਸਟ ਇਹਦਾ ਇਸ ਚੀਜ਼ ਦਾ ਵਿਰੋਧ ਨਹੀਂ ਕਰਦੇ ਪਏ ਹੈ ਨਾ ਚਲੋ ਇੱਕ ਤੁਹਾਡੇ ਆਪਣੇ ਥੋਟ ਹੋ ਸਕਦੇ ਆ
बट जदों तुसी पंजाब च रहिंदे होवो जां हरियाणे च रहिंदे होवो जां किते वी तुसी रहिंदे होवो और खास करके तुसी मिट्टी नाल जुड़े होवो तां तुहानू विरोध करना बनदा आ क्योंकि ये बिल्कुल धक्का आ, इहदे च कोई गुंजाइश नहीं हैगी। सो मेरी उन्हां आर्टिस्टां नूं भी बेनती है कि जिहड़े इहदी इहदी सपोर्ट करदे पए आ, प्लीज़ तुसी भी इहदी सपोर्ट ना करो, एक वारी इहनूं पूरा पढ़ लो, इहदी देख लो, घोख लो वी इहदे च है की एक्चुअल दे विच, है ना। सो इस करके सारयां नूं बेनती है कि तुसी प्लीज़ इस चीज़ का विरोध करो, डट के खड़ो भी असी थोड़े नाल हैगे आ जिन्ने जोगे हैगे आ। आई थिंक एवरी वन शुड देयर लाइक उन्होंने यूज करना चाहिए अपना सोशल प्लेटफॉर्म बिकॉज पब्लिक फिगर। हाँ जी, क्योंकि देखो पब्लिक फिगर होने के नाते थोड़े नाल चार बंदे जुड़ी होंगे, है ना, कहने का मतलब यह आ। सो जे तुसी कोई चंगी चीज़ लिखोगे, किसानों के हक चीज़ लिखोगे, तो ऑब्वियसली उन्होंने दिमाग च कुछ ना कुछ जाऊगा यार, हाँ भी है कुछ ना कुछ भी गड़बड़ हो रही है, कोई गलत हो रहा है। सो इस करके मेरी थोड़ा सारों को बेनती है, तुम भावें पब्लिक फिगर है हो या नहीं है, जी भावें आम इंसान हो, कलाकार पिछे आप ना लड़िए, कलाकार पिछे लड़न की लड़ नहीं हैगी, आप किसान पिछे लड़िए, दैट्स इट। ਤੁਸੀਂ ਜਾਂਦੇ ਜਾਂਦੇ ਬਹੁਤ ਵੱਡੀ ਗੱਲ ਕਹਿ ਗਏ ਕਿਉਂਕਿ ਅਸੀਂ ਅਫਕੋਰਸ ਇਹ ਕੰਟਰੋਵਰਸੀ ਵਾਲੇ ਮੁੱਦੇ ਡਿਸਕਸ ਤਾਂ ਬਿਲਕੁਲ ਵੀ ਨਹੀਂ ਕਰਾਂਗੇ ਕਿਉਂਕਿ ਜਿਹੜੇ ਬਸ ਇੰਨਾ ਜ਼ਰੂਰ ਪੁੱਛਣਾ ਚਾਹਾਂਗੀ ਕਿ ਕਲਾਕਾਰ ਕੁਛ ਨਹੀਂ ਕਹਿੰਦੇ ਬਟ ਜਿਹੜੇ ਸੋ ਕਾਲਡ ਕੱਟੜ ਫੈਨਸ ਹੁੰਦੇ ਨੇ ਨਾ ਉਹ ਕੁਛ ਵੀ ਕਰ ਜਾਂਦੇ ਨੇ ਅੱਗੇ, ਸੋ ਇਹਦੇ 'ਤੇ ਕੀ ਤੁਹਾਡਾ? ਨਹੀਂ ਦੇਖੋ ਬੇਸਿਕਲੀ ਕੀ ਹੁੰਦਾ ਕਿ ਮਤਲਬ ਕਿ ਨਾ ਜਿੱਦਾਂ ਹੁਣ ਮੈਂ ਮੰਨ ਲਓ ਮੇਰੇ ਜਿਹੜੇ ਫੇਵਰੇਟ ਆਰਟਿਸਟ ਹੈ, ਮੈਂ ਵੀ ਉਹਨਾਂ ਨੂੰ ਸੁਣਦਾ ਹਾਂ, ਮੈਂ ਵੀ ਉਹਨਾਂ ਨੂੰ ਪਿਆਰ ਕਰਦਾ ਨਾ, ਉਹ ਇੱਕ ਤੁਹਾਡੇ ਜਜ਼ਬਾਤ ਹੁੰਦੇ ਆ, ਕਈ ਵਾਰੀ ਬੰਦਾ ਹੈ ਨਾ ਉੱਦਾਂ ਜਜ਼ਬਾਤਾਂ 'ਚ ਆ ਕੇ ਕੁਛ ਬੋਲ ਦਿੰਦਾ ਹੈ, ਗੱਲ ਇਹ ਆ। ਬਟ ਅੱਜ ਦਾ ਜਿਹੜਾ ਟਾਈਮ ਹੈ, ਜਿਹੜਾ ਹੁਣ ਟਾਈਮ ਚੱਲਦਾ ਪਿਆ, ਖਾਸ ਕਰਕੇ ਜਿਹੜੇ ਆ ਕਿਸਾਨਾਂ ਵਾਲਾ ਵਿਦਰੋਹ ਚੱਲਦਾ ਪਿਆ, ਇਹਦੇ ਵਿੱਚ ਮੈਨੂੰ ਲੱਗਦਾ ਕਿ ਉਹ ਆਪਾਂ ਲੜਾਈਆਂ ਬਾਅਦ 'ਚ ਵੀ ਲੜ ਸਕਦੇ ਹਾਂ, ਕੋਈ ਐਡਾ ਮਸਲਾ ਹੈ ਨਹੀਂ, ਉਹ ਤਾਂ ਸਾਰੀ ਉਮਰ ਲੜੀ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਬਟ ਹੁਣ ਜਿਹੜਾ ਸਾਨੂੰ ਇਹ ਹੈ ਕਿ ਸਾਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਆ, ਉਹਨਾਂ ਦਾ ਸਾਥ ਦੇਣਾ ਚਾਹੀਦਾ ਆ, ਵੀ ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ ਵੀ ਵੀ ਪੰਜਾਬ 'ਚ ਜਿਹੜਾ ਯੂਥ ਆ ਉਹ ਜਾਗਦਾ ਹੈ। ਲਾਸਟ ਬਟ ਨੋਟ ਦ ਲੀਸਟ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਯੂਥ ਆ ਉਹ ਇੰਸਟੈਡ ਆਫ ਗਿਵਿੰਗ ਗੁੱਡ ਮੈਸੇਜ ਕਿਸਾਨਾਂ ਦਾ ਸਾਥ ਦੇ ਕੇ ਉਹ ਇਹ ਸਿੰਗਰਾਂ ਦੀ ਲੜਾਈਆਂ ਅਤੇ ਬਾਕੀ ਨਸ਼ੇ ਐਂਡ ਆਲ ਬਹੁਤ ਯੂਜ਼ਲੈਸ ਜਿਹੇ ਮੁੱਦਿਆਂ 'ਤੇ ਇਸ ਸਟੇਟ ਨੂੰ ਅੱਗੇ ਲੈ ਕੇ ਜਾ ਰਹੇ ਨੇ, ਜੋ ਕਿ ਜ਼ਾਹਿਰ ਜਿਹੀ ਗੱਲ ਆ ਬਹੁਤ ਗਲਤ ਇੰਪਰੈਸ਼ਨ ਪਾ ਰਿਹਾ ਦੂਜਿਆਂ 'ਤੇ? ਨਹੀਂ, ਮੈਂ ਉਹੀ ਵਾਰ ਵਾਰ ਉਹੀ ਗੱਲ ਕਹਿੰਦਾ ਹਾਂ ਕਿ ਮਤਲਬ ਕਿ ਕੋਈ ਵੀ ਚੀਜ਼ ਆਪਾਂ ਦੇਖੋ ਮਾੜੀ ਚੀਜ਼ ਕਰਦੇ ਹਾਂ, ਜੇ ਕੋਈ ਬੰਦਾ ਮਤਲਬ ਨਸ਼ਾ ਵੀ ਕਰਦਾ ਹੈ ਤਾਂ ਉਹ ਤੁਹਾਡੇ ਆਪਣੇ ਲਈ ਵੀ ਮਾੜਾ ਆ ਅਤੇ ਸਮਾਜ ਲਈ ਵੀ ਮਾੜਾ ਹੈ ਨਾ, ਬੇਸਿਕਲੀ ਗੱਲ ਇਹ ਆ। ਅਤੇ ਬਟ ਸਾਨੂੰ ਹੁਣ ਉਹ ਚੀਜ਼ਾਂ ਸਾਰੀਆਂ ਭੁੱਲ ਕੇ ਸਾਨੂੰ ਹੁਣ ਖੜ੍ਹੇ ਹੋਣਾ ਚਾਹੀਦਾ ਆ, ਸਾਨੂੰ ਹੁਣ ਡਟਣਾ ਚਾਹੀਦਾ ਆ ਇਸ ਮੈਦਾਨ ਦੇ ਵਿੱਚ, ਕਿਸਾਨਾਂ ਦੇ ਨਾਲ ਸਾਨੂੰ ਤੁਰਨਾ ਚਾਹੀਦਾ। ਦੇਖੋ ਕਿਉਂਕਿ ਜੇ ਖੇਤੀ ਜਿਉਂਦੀ ਰਹੂਗੀ, ਕਿਸਾਨ ਜਿਉਂਦੇ ਰਹਿਣਗੇ ਤਾਂ ਕਲਾਕਾਰ ਜਿਉਂਦੇ ਰਹਿਣਗੇ, ਤੁਹਾਡੇ ਪ੍ਰੋਗਰਾਮ ਵੀ ਤਾਂ ਹੀ ਲੱਗਣੇ ਆ, ਠੀਕ ਹੈ, ਤੁਹਾਡੇ ਗਾਣੇ ਵੀ ਤਾਂ ਹੀ ਚੱਲਣੇ, ਤੁਹਾਡੀ ਫਿਲਮਾਂ ਵੀ ਤਾਂ ਹੀ ਚੱਲਣੀਆਂ ਜੇ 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 ਕਿਸਾਨ ਜਿਉਂਦੇ ਆ। ਜੇ ਉੱਧਰੋਂ ਰੈਵਨਿਊ ਬੰਦ ਹੋ ਗਿਆ, ਜੇ ਉੱਧਰੋਂ ਫਸਲਾਂ ਦੇ ਭਾਅ ਘੱਟ ਗਏ ਤਾਂ ਤੁਸੀਂ ਦੇਖ ਲਓ ਵੀ ਕੀ ਹਸ਼ਰ ਹੋਣਾ ਹੈ, ਕੀ ਵੈਸੇ ਵੀ ਅੱਧਾ ਪੰਜਾਬ ਖਾਲੀ ਹੋ ਗਿਆ ਨਾ, ਆਲਰੇਡੀ ਕੈਨੇਡਾ ਪਹੁੰਚ ਚੁੱਕਾ ਅੱਧਾ ਪੰਜਾਬ, ਹੈ ਨਾ। ਸੋ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਹੰਭਲਾ ਮਾਰਨ ਦੀ ਲੋੜ ਆ, ਸਾਨੂੰ ਥੋੜ੍ਹਾ ਜਿਹਾ ਸੋਚਣ ਦੀ ਲੋੜ ਆ ਕਿ ਅਸੀਂ ਹੁਣ ਡਟੀਏ। थैंक यू सो मच जोबन जी, बहुत चंगी गल् बहुत शॉर्ट टाइम के बहुत चंगे मैसेज दते, थैंक यू सो मच सर गलबात करने लिए, तो थैंक यू सो मच इन्ना चंगा म्यूजिक देने लिए। वी वॉन्ट के तुम यही चंगे जो म्यूजिक प्रमोट करो एंड थोड़ू हर बार असं बुलाइए तो यह जी चंगा चंगी गल् नहीं मेहरबानी जी, बहुत बहुत शुक्रिया, थैंक यू सो मच, थैंक यू सो मच। सो इट वॉज लवली कन्वर्जेशन विद जोबन जी, उन्होंने ये दसिया कि इंस्टेड ऑफ मेकिंग योर सैल्फ कट्टर फैनस, तुम किसानों लिए खड़े होवो तो चंगी गलों खड़े होवो तो स्टेट न चंगियाई लिए प्रमोट करो। आई होप यू डिड लाइक द कन्वर्जेशन, फॉर मोर अपडेट्स स्टे ट्यून टू अस, दिस इज मी सोनाली नेगी साइनिंग ऑफ।